इमीग्रेशन गुरु विच तुहाड़ा स्वागत है जी। मैं सिमरत गरेवाल, मेरे वालों आप सब नूं सत श्री अकाल। तुहाडे लई एक बार फिर नवीं इमीग्रेशन टिप्स लैके हाजिर हाँ, ते नाल कुछ इमीग्रेट रिलेटिड होर जानकारी ते चर्चा तुहाडे नाल सांझी करांगे। अज मेरे नाल स्टूडियो विच फिर हाजिर ने ICC इमीग्रेशन तो मनु दत्ता जी, जिहड़े कि इमीग्रेशन दे विच काफ़ी लंबा तजर्बा रखते हैं। अज उन्हां दे नाल कुछ विचार चर्चा करांगे ते नाल की इमीग्रेशन दे विच नवां हो रिहा उहदे बारे भी गल्लबात करांगे। मनु जी तुहाडा स्वागत है जी। सिमरत साहब थैंक यू वेरी मच। सब तो पहला तो सारे व्यूअर्स ICC इमीग्रेशन की समुची टीम वालों MD मनु दत्ता ना RD रिपोर्टिलों वालों सत श्री अकाल, नमस्कार, आदाब एंड थैंक यू वेरी मच फॉर हैविंग अस ऑन एयर सिमरत जी। थैंक यू मनु जी। अच्छा आप मनु जी इतों शुरू करते हैं। काफ़ी चर्चा के एक मसला स्टूडेंट्स वक् वक् देशों तो वक् वक् कैनेडियन शहरों के जो स्टूडेंट आ रहे हैं, हुण रीसेंटली एक काफ़ी मसला भखिया होया भी जिहड़े स्टूडेंट ने किसी भी पर्टिकुलर कॉलेज के गिणती तो वध स्टूडेंट उत्थे आ गए हैं, तो जिथे उन्होंने होर मुश्किलों का सामना करना पै रहा उत्थे रहन सहन की भी काफ़ी वड्डी मुश्किल है। सो रीसेंटली एक थंडर वे दे विच जिहड़ी नॉर्थ वे दे विच जिहड़ी आई है मुश्किल, तो उत्थे स्टूडेंटा ने फिर जिहड़ा प्रोटेस्ट किया। उस तो बाद हुण कहा जा रहा कि कॉलेज ने साडियां बहुत सारियां जिहड़ियां असीं उन्हां नूं ऑप्शन दित्तियां सी उन्हां चों मन लईआं ने। सब तो पहला तुसी किस तरह देखते हो जिहड़ा ये नवा प्रोटेस्ट का कल्चर शुरू हो गया? इस तो पहला भी जिहड़े प्रोटेस्ट होए ने पर जिहड़ा हुण हाल ही नवा प्रोटेस्ट होया, किस तरह तुसी देखते हो इस कल्चर नूं? सिमरत जी पता की राइट्स ते ड्यूटीज़ दे गो साइड बाय साइड। जे आंदे तुसीं राइट मंगणियां शुरू करते हो ना धरने वाला कल्चर जिहड़ा लैके आ रहे, दिस इज एबसोल्यूटली नॉनसेंस जिहड़ा कल्चर इत्थे आ रहा है। एंड माइंड आई एम सॉरी फॉर दिस वर्ड बट यू नो असीं गलत चीज़ां प्रमोट कर रहे हैं कैनेडा दे विच। कैनेडा इज़ वन कंट्री जिथे थैंक यू सॉरी का कल्चर बहुत स्ट्रोंगली एग्जिस्ट करता सीगा। तुसी आंदे जांदे हर एक जिदन अखां मिलदियां सीगियां तुसी विश करदे सीगे, वो कल्चर खत्म हो रहा है राइट। हले भी वो कल्चर एग्जिस्ट कर रहा है बट GTA तो बहर एग्जिस्ट कर रहा है। सो मैं एको चीज़ कहूँगा कि असी जो नवे मुल्क दे विच जाइए उस कंट्री का कल्चर अडोप्ट करन की कोशिश करिए, रादर कि अपने कल्चर उत्थे थोपन की कोशिश करिए। जिहड़ियां गलत चीज़ां असी छड के इंडिया तो आए हैं या साउथ एशियन तो आए पाकिस्तान तो अलग अलग कंट्रीज़ तो जिहड़े आए ने, दे केम टू कैनेडा फॉर अ रीज़न। एंड जे असी ओही वाला कल्चर धरने वाला कल्चर इत्थे लिया के असी पुट अप करांगे, किहड़े इंटरनेशनल स्टूडेंट नूं ऐ नहीं पता कि कॉलेज की फीस की हैगी इत्थे कैनेडा दे विच। किहड़े इंटरनेशनल स्टूडेंट नूं अज दी तरीक दे विच नहीं पता कि हाउसिंग दे विच की कॉस्ट आंदी पई हैगी, 200-250 दा किहड़ा तुहानूं अकोमोडेशन मिलदी पई है। सिमरत जी इंटरनेशनल फीस अज भी हर एक नूं पता, गूगल दे विच तुसीं 24 घंटे टिकटॉक दे उत्ते सोशल मीडियाज़ दे उत्ते बैठे हुए हो, तुहानूं कि चीज़ तुसीं गूगल नहीं करके देख सकते पे कि किस सिटी दे विच ब्रैम्पटन तो जी उन्हां दे इंटेंशन की हैगी। जदों तक वीज़ा नहीं लगा तां तक तो असीं हाथ जोड़ के खड़े हैगे, जिस दिन वीज़ा लग गया तुहाडे हाथ खुल जांदे ने तो तुसीं कहिंदे असीं तां जवाई हैगे इस मुल्क दे। आह जिहड़ा कल्चर हैगा ना आह कल्चर चेंज करो। एंड सिर्फ कुछ परसेंटेज जिहड़े स्टूडेंट्स हैगे ने जिहड़े उस कैटेगरी दे विच फॉल करदे ने, 98-97% स्टूडेंट्स इत्थे पढ़ाई करन वास्ते आंदे ने, कैनेडा नूं कल्चर अडोप्ट करन वास्ते आंदे ने, इत्थे सैटल होण वास्ते आंदे ने। जिहड़े 2-3% लोग आ रहे ने जिहड़े गलत एटीट्यूड नाल आ रहे ने, गलत कल्चर लैके आ रहे ने, वह एवेंचुअली आने वाले बच्चों वास्ते भी मुसीबत क्रिएट करनगे। एंड कम्युनिटी वास्ते भी अज की तरीक दे विच असीं हल्ला दे रहे ना, पिट्ठ थपका रहे हैं कि बहुत वधिया कर रहे हो, आने वाले समय दे विच वी विल सी द नेगेटिव आउटकम ऑफ ऑल दिस। सिमरत जी अच्छा तुसीं गल कीती भी जिहड़े स्टूडेंट्स ने आ के इत्थे अपने अधिकार पहला जिहड़े मंगने शुरू कर देंदे ने, हुण इक गल इह भी आ वी हुण सरकार ने जिहड़ा इह स्टूडेंट्स नूं इत्थे पढ़न दा प्रिविलेज दित्ता सी, ना कि उहनां दा कोई राइट सी वी हाँ नहीं असीं तां उत्थे जा के पढ़ना ही पढ़ना आ। ते उस तों बाद हुण जदों स्टूडेंट इत्थे आ जांदे ने ते फिर उह वख-वख तरहां दीआं मंगां करदे ने, जिवें कि हुण ये भी कहिंदे ने भी जी जिहड़े उत्थे हुण अपने नॉर्थ वे दे विच होया भी सानूं इस तरह की ऑप्शन दित्ती जावे पढ़न दी कि जिहड़ा साडा PG वर्क परमिट है उहदे लई असीं एलीजिबल होईए। सो मेरे ख्याल जदों इह सारा स्टूडेंट प्रोग्राम शुरू होया सी बहुत सारे इस तरह दी जिहड़ियां कंडीशनस पहलां है ही नहीं सीगियां, सो उस तों बाद हुण लगातार हौली हौली मेरे ख्याल सरकार भी जिहड़ी लीनिट हुंदी जा रही है, लगदा भी सरकार जिहड़ियां वड्डियां लॉबीज़ ने उहनां दे मूहरे झुकदी जा रही है। सिमरत जी इस टाइम कैनेडा हैज़ इमर्ज्ड वन ऑफ द थर्ड बेस्ट कंट्रीज़ फॉर एजुकेशन। सो थर्ड बेस्ट कंट्री ऑफ एजुकेशन कैनेडा तुहानूं बुला नहीं जा रहा, तुसी आप चूज़ करके कैनेडा दे विच पढ़ाई करना आ रहे हो।
wants ते needs ਦੇ ਵਿੱਚ ਫਰਕ ਹੈਗਾ ਤੁਸੀਂ ਤੁਹਾਨੂੰ ਯੂ ਆਰ ਕੈਨੇਡਾ ਇਜ਼ ਨਾਟ ਓਬਲੀਗੇਟਿਡ ਕਿ ਤੁਹਾਨੂੰ ਸਟੂਡੈਂਟ ਹਾਊਸਿੰਗ ਉਸ ਪ੍ਰਾਈਸ ਦੇ ਵਿੱਚ ਉਸ ਕੋਸਟ ਦੇ ਵਿੱਚ ਦਿੱਤੀ ਜਾਵੇ ਐਂਡ 99% ਜਾਂ 97% 98% ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਿਰਫ ਇੱਕ ਪਰਟੀਕੁਲਰ ਤਬਕੇ ਨੂੰ ਪ੍ਰੋਬਲਮ ਕਿਉਂ ਹੈਗੀ ਹੈ ਤੁਸੀਂ ਇਹ ਧਰਨੇ ਦੇ ਵਿੱਚ ਦੇਖੋ ਤਾਂ ਸਹੀ ਜਿਹੜੇ ਬੱਚੇ ਬੈਠੇ ਹੋਏ ਨੇ ਕਿਹੜੇ ਏਜ ਕਿਹੜੇ ਏਰੀਏ ਨੂੰ ਰਿਪ੍ਰਜੈਂਟ ਕਰਦੇ ਪਏ ਨੇ ਇੰਡੀਆ ਦੇ ਕਿਹੜੀ ਏਰੀਆ ਤੋਂ ਵਿੱਚੋਂ ਆ ਰਹੇ ਨੇ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਆਹ ਜਿਹੜੀਆਂ ਅਸੀਂ ਹਰਕਤਾਂ ਕਰ ਰਹੇ ਹਾਂ ਆਉਣ ਵਾਲੇ ਈਅਰਸ ਦੇ ਵਿੱਚ ਯੂ ਵਿਲ ਸੀ ਕਿ ਉਸੇ ਏਰੀਏ ਦੇ ਬੱਚਿਆਂ ਨੂੰ ਉਹਦਾ ਰੈਪਰਕਸ਼ਨ ਲੈਣਾ ਪਏਗਾ ਉਹਦੇ ਉਹਦੇ ਫੈਕਟਸ ਲੈਣੇ ਪੈਣਗੇ ਨਾਲੇ ਸਿਮਰਤ ਜੀ ਕੈਨੇਡਾ ਇਜ਼ ਵਨ ਕੰਟਰੀ ਜਿਹੜਾ ਤੁਹਾਨੂੰ ਵਨ ਆਫ ਦਾ ਬੈਸਟ ਐਜੂਕੇਸ਼ਨ ਦਿੰਦਾ ਹੈ ਦੂਸਰੀ ਚੀਜ਼ ਵਨ ਆਫ ਦਾ ਬੈਸਟ ਪਲੇਸਿਸ ਟੂ ਲਰਨ ਤੀਸਰਾ ਇੱਥੇ ਸੈਟਲਮੈਂਟ ਤੁਹਾਨੂੰ ਆਪਸ਼ਨਸ ਦਿੰਦਾ ਹੈਗਾ ਐਂਡ ਅੱਜ ਦੀ ਤਰੀਕ ਦੇ ਵਿੱਚ ਤਾਂ ਦਸੰਬਰ ਤੱਕ ਤਾਂ ਫੁੱਲ ਟਾਈਮ ਵਰਕ ਕਰਨ ਦੀ ਪਰਮਿਸ਼ਨ ਦਿੱਤੀ ਹੋਈ ਹੈ ਅਦਰਵਾਈਜ਼ ਕਿਹੜੀ ਕੰਟਰੀ ਹੈਗੀ ਜਿਹੜੇ ਫੁੱਲ ਟਾਈਮ ਕੰਮ ਕਰਨ ਦੀ ਪਰਮਿਸ਼ਨ ਦਿੰਦੀ ਹੈਗੀ ਅਤੇ ਕੈਨੇਡਾ ਇਜ਼ ਵਨ ਆਫ ਦਾ ਓਨਲੀ ਕੰਟਰੀ ਜਿਹੜਾ ਤੁਹਾਨੂੰ ਉਹ ਪੋਸੀਬਿਲਿਟੀ ਦਿੰਦਾ ਅਦਰਵਾਈਜ਼ 20 ਘੰਟਿਆਂ ਤੋਂ ਜ਼ਿਆਦਾ ਕੰਮ ਤੁਸੀਂ ਨਹੀਂ ਕਰ ਸਕਦੇ ਸੋ ਅਗੇਨ ਜਦੋਂ ਤੁਸੀਂ ਉਸ ਕਲਚਰ ਦੇ ਵਿੱਚ ਆ ਰਹੇ ਹੋ ਉਸ ਕਲਚਰ ਨੂੰ ਅਡੋਪਟ ਕਰੋ ਨਾ ਕਿ ਆਪਣਾ ਇੱਥੇ ਲਿਆ ਕੇ ਆਪਣੀ ਚੀਜ਼ਾਂ ਇੱਥੇ ਥੋਪੋ ਲੋਕਾਂ ਦੇ ਉੱਤੇ ਐਂਡ ਤੁਸੀਂ ਅੱਜ ਕਮਿਊਨਿਟੀ ਨੂੰ ਬੈਡ ਨੇਮ ਦੇ ਰਹੇ ਹੈਗੇ ਹੋ ਤੁਸੀਂ ਕਮਿਊਨਿਟੀ ਨੂੰ ਯੂ ਆਰ ਗਿਵਿੰਗ ਅ ਸੈਟਬੈਕ ਟੂ ਦਾ ਕਮਿਊਨਿਟੀ ਐਂਡ ਆਹ ਸਭ ਤੋਂ ਵੱਡੀ ਗੱਲ ਆਉਣ ਵਾਲੇ ਬੱਚਿਆਂ ਨੂੰ ਤੁਸੀਂ ਉਹਨਾਂ ਦਾ ਰਸਤੇ ਦੇ ਵਿੱਚ ਰੋੜੇ ਸਿੱਟਦੇ ਪਏ ਹੈਗੇ ਹੋ ਸੋ ਕੈਨੇਡਾ ਇਜ਼ ਅ ਬਿਊਟੀਫੁਲ ਕੰਟਰੀ ਟੂ ਲਿਵ ਇਨ ਐਂਡ ਕੈਨੇਡਾ ਇਜ਼ ਇਹਦੇ ਵਿੱਚ ਆ ਕੇ ਇੰਜੋਏ ਕਰੋ ਕੈਨੇਡਾ ਦੇ ਵਿੱਚ ਪੜ੍ਹਾਈ ਕਰੋ ਕੰਮ ਕਰੋ ਸੈਟਲ ਡਾਊਨ ਹੋ ਸਿਮਰਤ ਜੀ ਇੱਕ ਹੋਰ ਰੀਸੈਂਟ ਸਰਵੇ ਆਇਆ ਕਿ ਜਿਹੜਾ ਐਂਟਰਪ੍ਰੀਨਿਓਰਸ਼ਿਪ ਵਾਸਤੇ ਕੈਨੇਡਾ ਇਜ਼ ਰੈਂਕਡ ਦਾ ਫਿਫਥ ਬੈਸਟ ਕੰਟਰੀ ਟੂ ਸਟਾਰਟ ਅ ਬਿਜ਼ਨਸ ਠੀਕ ਹੈ ਸੋ ਐਂਡ ਯੂ ਐਸ ਏ ਯੂ ਕੇ ਜਪਾਨ ਤੋਂ ਬਾਅਦ ਕੈਨੇਡਾ ਦਾ ਨੰਬਰ ਆ ਰਿਹਾ ਹੈਗਾ ਸੋ ਕੈਨੇਡਾ ਇੱਕ ਇਹੋ ਜਿਹੀ ਓਪਰਚੁਨਿਟੀਜ਼ ਦੇ ਰਿਹਾ ਕਿ ਤੁਸੀਂ ਉੱਥੇ ਆ ਕੇ ਆਪਣਾ ਘਰ ਬਣਾ ਸਕਦੇ ਹੋ ਤੁਸੀਂ ਇੱਥੇ ਆ ਕੇ ਐਂਟਰਪ੍ਰੀਨਿਓਰ ਸਕਿੱਲਸ ਲੈ ਸਕਦੇ ਹੈਗੇ ਹੋ ਇਟ ਇਜ਼ ਬੀਨ ਰੈਂਕਡ ਥਰਡ ਬੈਸਟ ਕੰਟਰੀ ਟੂ ਸਟਾਰਟ ਅ ਨਿਊ ਬਿਜ਼ਨਸ ਸੋ ਇਹੋ ਜਿਹੀਆਂ ਪ੍ਰਿਵਿਲੇਜਿਸ ਤੁਹਾਨੂੰ ਇਸ ਮੁਲਕ ਦੇ ਵਿੱਚ ਮਿਲ ਰਹੀਆਂ ਹੈਗੀਆਂ ਹਰ ਮੈਨੂੰ ਇੱਕ ਦੱਸੋ ਅੱਜ ਦੀ ਤਰੀਕ ਦੇ ਵਿੱਚ 189 ਕੰਟਰੀਜ਼ ਦੇ ਵਿੱਚ ਕਿਹੜੀ ਕੰਟਰੀ ਇਹੋ ਜਿਹੀ ਹੈਗੀ ਜਿਹਦੇ ਵਿੱਚ ਪ੍ਰੋਬਲਮਸ ਇਸ਼ੂਸ ਚੈਲੰਜਸ ਨਹੀਂ ਹੈਗੇ ਨਹੀਂ ਬਿਲਕੁਲ ਸਾਰਿਆਂ ਦੇ ਵਿੱਚ ਹੈ ਅੱਜ ਕੈਨੇਡਾ ਹੀ ਕਿਉਂ ਹਾਈਲਾਈਟ ਹੋ ਰਿਹਾ ਕੈਨੇਡਾ ਦੇ ਵਿੱਚ ਹੀ ਤੁਹਾਨੂੰ ਮੁਸੀਬਤਾਂ ਜੀਵਨ ਬੰਗਲਾਦੇਸ਼ 'ਚ ਜਿਹੜੇ ਬੱਚੇ ਇੰਟਰਨੈਸ਼ਨਲ ਸਟੂਡੈਂਟ ਪੜ੍ਹਨ ਜਾਂਦੇ ਨੇ ਇੰਡੀਆ ਤੋਂ ਉੱਥੇ ਵੀ ਉਹਨਾਂ ਨੂੰ ਜਿਹੜੀ ਫੀਸ ਦੇਣੀ ਪੈਂਦੀ ਹੈ ਲੋਕਲ ਸਟੂਡੈਂਟ ਨਾਲੋਂ ਜਲਦ ਦੇਣੀ ਪੈਂਦੀ ਹੈਗੀ ਬੰਗਲਾਦੇਸ਼ ਦੇ ਵਿੱਚ ਸੈਟਲਮੈਂਟ ਦੀਆਂ ਓਪਰਚੁਨਿਟੀਜ਼ ਕਿੰਨੀਆਂ ਹੈਗੀਆਂ ਕੈਨੇਡਾ ਦੇ ਵਿੱਚ ਕਿੰਨੀਆਂ ਹੈਗੀਆਂ ਈਵਨ ਜੇ ਭਾਰਤ ਦੀ ਗੱਲ ਕਰੀਏ ਜਿੱਥੋਂ ਹੁਣ ਅਫਰੀਕਾ ਦੇ ਕੰਟਰੀਜ਼ ਤੋਂ ਜਿਹੜੇ ਲੋਕ ਉੱਥੇ ਪੜ੍ਹਨ ਜਾਂਦੇ ਨੇ ਬੱਚੇ ਉਹਨਾਂ ਦੇ ਦੇਖੋ ਕਿਸ ਤਰ੍ਹਾਂ ਦੀਆਂ ਉੱਥੇ ਕੰਡੀਸ਼ਨਸ ਜਾਂ ਕਿਸ ਤਰ੍ਹਾਂ ਦੀ ਉਹਨਾਂ ਨੂੰ ਓਪਰਚੁਨਿਟੀਜ਼ ਮਿਲਦੀਆਂ ਨੇ ਐਂਡ ਉੱਥੇ ਤਾਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੀ ਐਸੀ ਦੀ ਤੈਸੀ ਅਤੇ ਇੱਥੇ ਜਿਹੜੇ ਲੋਕਲਸ ਹੈਗੇ ਨੇ ਉਹ ਐਸੀ ਤੈਸੀ ਨਹੀਂ ਕਰਨਗੇ ਤੁਸੀਂ ਕਮਿਊਨਿਟੀ ਵਾਸਤੇ ਇੱਕ ਬੈਡ ਨੇਮ ਨਾ ਕ੍ਰੀਏਟ ਕਰੋ 98-97% ਆਫ ਦਾ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਪੜ੍ਹਾਈ ਕਰਨ ਆਉਂਦੇ ਨੇ ਉਹ ਬੜੇ ਕਲੀਅਰ ਇੰਟੈਂਸ਼ਨ ਨਾਲ ਆਉਂਦੇ ਨੇ ਕਿ ਮੈਂ ਕੈਨੇਡਾ ਨੂੰ ਆਪਣਾ ਮੁਲਕ ਬਣਾਉਣਾ ਆ ਆਪਣਾ ਹੋਮ ਬਣਾਉਣਾ ਆ ਮੈਂ ਇੱਥੇ ਸੈਟਲ ਡਾਊਨ ਹੋਣਾ ਆ ਐਂਡ ਇਟ ਇਜ਼ ਅ ਐਂਡ ਇੱਕ ਚੀਜ਼ ਹੋਰ ਮੈਂ ਸਮਰਤ ਜੀ ਕਹੂੰਗਾ ਅੱਜ ਦੀ ਤਰੀਕ ਦੇ ਵਿੱਚ ਤਕਰੀਬਨ ਆਹ ਜਿਹੜੀ ਇੰਡਸਟਰੀ ਹੈਗੀ ਹੈ ਜੀ ਡੀ ਪੀ ਦੀ ਕੰਟਰੀਬਿਊਸ਼ਨ ਇਹਨਾਂ ਦੀ 28-29 ਬਿਲੀਅਨ ਡਾਲਰਸ ਦੀ ਆ ਗਈ ਹੈ ਜਿਹੜੇ 22-23 ਬਿਲੀਅਨ ਡਾਲਰ ਦੀ ਅਸੀਂ ਗੱਲ ਕਰਦੇ ਹਾਂ ਉਹ 3-4 ਸਾਲ ਪੁਰਾਣਾ ਨੰਬਰ ਆ ਗਿਆ ਅੱਜ ਦੀ ਤਰੀਕ ਦੇ ਵਿੱਚ 900,000 ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ 2023 ਦੇ ਵਿੱਚ ਐਂਡ ਤੱਕ ਉਹਦੇ ਨਾਲ ਤੁਹਾਡੇ ਗੱਲ ਕਰਨੀ ਚਾਹੁੰਦਾ ਸੀ ਵੀ ਜਿਹੜੀ ਹੁਣ ਗੱਲ ਚੱਲ ਰਹੀ ਹੈ ਵੀ ਇਸ ਸਾਲ ਦੇ ਵਿੱਚ 900,000 ਸਟੂਡੈਂਟ ਆਉਣਾ ਸੋ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਤੇ ਜਿਹੜੀ ਅੱਜ ਹੁਣ ਤੁਸੀਂ ਜਿਹੜੇ ਦੱਸ ਰਹੇ ਹੋ ਵੀ ਜਿਹੜੀ ਇੱਡੀ ਵੱਡੀ ਇੰਡਸਟਰੀ ਹੋ ਗਈ ਆ ਅਤੇ ਨਾਲ ਇਹ ਵੀ ਕਿਹਾ ਜਾ ਰਿਹਾ ਵੀ ਜੋ ਕਿਉਂਕਿ ਜਿਹੜੇ ਕਾਲਜਿਸ ਨੇ ਇਹ ਇੱਕ ਪ੍ਰਾਈਵੇਟ ਐਂਟਾਈਟੀ ਹੈ ਅਤੇ ਉਹਨਾਂ ਦਾ ਪ੍ਰੋਫਿਟ ਉਹਦੇ ਵਿੱਚ ਆਪਣਾ ਇਨਵੋਲਵ ਹੈ ਤਾਂ ਉਹ ਵੀ ਕਿਹਾ ਜਾ ਰਿਹਾ ਵੀ ਜਿਹੜੀ ਇਹ ਇੰਟਰਨੈਸ਼ਨਲ ਸਟੂਡੈਂਟਸ ਦੀ ਇੰਡਸਟਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਹੋਰ ਵੱਡੀ ਹੋ ਸਕਦੀ ਹੈ ਸਿਮਰਤ ਜੀ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਇੱਕ ਚੀਜ਼ ਤੋਂ ਐਪਰੀਸ਼ੀਏਟ ਕਰਨਾ ਪਏਗਾ ਕਿ ਇੰਟਰਨੈਸ਼ਨਲ ਸਟੂਡੈਂਟ ਜੀ ਡੀ ਪੀ ਵਾਈਜ਼ ਜੇ ਕੰਟਰੀਬਿਊਸ਼ਨ ਦੀ ਗੱਲ ਕਰੀਏ 28-29 ਬਿਲੀਅਨ ਡਾਲਰ ਕੈਨੇਡੀਅਨ ਇਕੋਨੋਮੀ ਦੇ ਵਿੱਚ ਕੰਟਰੀਬਿਊਟ ਕਰ ਰਹੇ ਨੇ ਇਹ ਲੰਬਰ ਇੰਡਸਟਰੀ ਤੋਂ ਆਟੋ ਪਾਰਟਸ ਤੋਂ ਵੱਡੀ ਕੰਟਰੀਬਿਊਸ਼ਨ ਹੈਗੀ ਹੈ ਜੀ ਡੀ ਪੀ ਦੇ ਵਿੱਚ ਉਸ ਤੋਂ ਬਾਅਦ ਜਿਹੜੇ ਵੀ ਇੰਟਰਨੈਸ਼ਨਲ ਅੱਜ ਦੀ ਤਰੀਕ ਦੇ ਵਿੱਚ ਤਕਰੀਬਨ 25% ਪਾਪੂਲੇਸ਼ਨ ਸਾਡੀ ਅਗਲੇ 10 ਸਾਲਾਂ ਦੇ ਵਿੱਚ ਰਿਟਾਇਰ ਹੋਣ ਜਾ ਰਹੀ ਹੈ ਐਂਡ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆਉਂਦੇ ਨੇ ਉਹਨਾਂ ਦੀ ਵਰਕ ਲਾਈਫ ਜਿਹੜੀ ਹੈਗੀ ਹੈ ਉਹ 30-45 ਸਾਲ ਦੇ ਵਿੱਚ ਹੈਗੀ ਹੈ ਸੋ 30-45 ਸਾਲ ਉਹਨਾਂ ਨੇ ਕੰਟਰੀਬਿਊਟ ਕਰਨਾ ਹੈ ਕੈਨੇਡੀਅਨ ਇਕੋਨੋਮੀ ਦੇ ਵਿੱਚ ਐਂਡ ਹਰ ਚੀਜ਼ ਵਾਸਤੇ ਅਸੀਂ ਸਟੂਡੈਂਟਸ ਨੂੰ ਵੀ ਬਲੇਮ ਕਰੀ ਜਾਈਏ ਉਹ ਵੀ ਗਲਤ ਹੈਗਾ ਆ ਬਿਕੋਜ਼ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਅਸੀਂ 50-75% ਬਿਜ਼ਨਸ ਦੇ ਵਿੱਚ ਸਟੂਡੈਂਟਸ ਦੀ ਕੰਟਰੀਬਿਊਸ਼ਨ ਹੈਗੀ ਹੈ ਤੁਸੀਂ ਬੇਸਿਕ ਜੋਬਸ
ਦੀ ਗੱਲ ਕਰੋ ਟਿਮ ਹਾਟਨਸ ਬੇਸਿਕ ਫਰੰਟ ਲਾਈਨ ਦੇ ਉੱਤੇ ਕੰਮ ਕਰਨ ਵਾਸਤੇ ਇੰਟਰਨੈਸ਼ਨਲ ਸਟੂਡੈਂਟਸ ਹੀ ਖੜੇ ਨੇ ਕਿਹੜਾ ਲੋਕਲ ਸਟੂਡੈਂਟ ਲੋਕਲ ਬੱਚਾ ਇੱਥੇ ਪੜ੍ਹਾਈ ਕਰਕੇ ਉੱਥੇ ਉਹ ਜੋਬਸ ਕਰਨ ਵਾਸਤੇ ਤਿਆਰ ਹੈਗਾ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਕਿਹੜਾ ਬੱਚਾ ਕੰਮ ਕਰ ਰਿਹਾ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਰੂਮ ਕਲੀਨਰਸ ਦੇ ਤੌਰ ਤੇ ਕਿਚਨ ਹੈਲਪਰ ਦੇ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ ਆਰ ਕੰਟਰੀਬਿਊਟਿੰਗ ਅਸੀਂ ਫੂਡ ਪ੍ਰੋਸੈਸਿੰਗ ਦੇ ਵਿੱਚ ਗੱਲ ਕਰੀਏ ਤਾਂ ਇੰਟਰਨੈਸ਼ਨਲ ਸਟੂਡੈਂਟਸ ਉਹਦੇ ਵਿੱਚ ਵੀ ਕੰਟਰੀਬਿਊਟ ਕਰ ਰਹੇ ਨੇ ਸੋ ਇੰਟਰਨੈਸ਼ਨਲ ਸਟੂਡੈਂਟ 97-98% ਦੇ ਆਰ ਪਲੇਇੰਗ ਅ ਵੈਰੀ ਪੋਜ਼ਿਟਿਵ ਰੋਲ ਬਟ ਜਿਹੜੇ 2-3% ਸਟੂਡੈਂਟ ਹੈਗੇ ਨੇ ਜਿਹੜਾ ਨੈਗੇਟਿਵ ਰੋਲ ਪਲੇਅ ਕਰ ਰਹੇ ਨੇ ਉਹਨਾਂ ਨੂੰ ਸਾਨੂੰ ਕਰੈਕਸ਼ਨ ਦੇਣ ਦੀ ਲੋੜ ਹੈਗੀ ਹੈ ਉਹਨਾਂ ਨੂੰ ਡਾਇਰੈਕਸ਼ਨ ਦੇਣ ਦੀ ਲੋੜ ਹੈਗੀ ਹੈ ਐਂਡ ਅਸੀਂ ਉਹਨਾਂ ਨੂੰ ਵੀ ਆਪਣੇ ਬੱਚੇ ਹੈਗੇ ਨੇ ਉਹ ਕਿਸ ਤੋਂ ਬਾਹਰੋਂ ਨਹੀਂ ਆਏ ਗਏ ਬਟ ਜੇ ਮੇਰਾ ਰਿਸ਼ਤੇਦਾਰ ਜਾਂ ਮੇਰਾ ਭਾਈ ਜਾਂ ਮੇਰਾ ਭਾਈ ਭੈਣ ਜਾਂ ਮੇਰਾ ਭਤੀਜਾ ਆ ਕੇ ਇਹੋ ਜਿਹੀ ਚੀਜ਼ ਕਰਦਾ ਅਸੀਂ ਉਹਨੂੰ ਕਹੀਏ ਕਿ ਭਾਈ ਅਡੋਪਟ ਦਾ ਕੈਨੇਡੀਅਨ ਸਿਸਟਮ ਰਾਦਰ ਦੈਨ ਰਿਵੋਲਟਿੰਗ ਐਂਡ ਗਲਤ ਕਲਚਰ ਲੈ ਕੇ ਆਉਣ ਤੋਂ ਚੰਗਾ ਹੈਗਾ ਤੁਸੀਂ ਸਿੱਧੇ ਰਸਤੇ ਕੰਮ ਕਰ ਰਹੇ ਬਿਲਕੁਲ ਜੀ ਤੁਸੀਂ ਦੇਖ ਰਹੇ ਹੋ ਇਮੀਗ੍ਰੇਸ਼ਨ ਗੁਰੂ ਮੇਰੇ ਨਾਲ ਅੱਜ ਸਟੂਡੀਓ ਵਿੱਚ ਹਾਜ਼ਰ ਨੇ ICC ਇਮੀਗ੍ਰੇਸ਼ਨ ਤੋਂ ਮਨੋ ਦੱਤਾ ਜੀ ਅਤੇ ਉਹਨਾਂ ਦੇ ਨਾਲ ਇਮੀਗ੍ਰੇਸ਼ਨ ਸੰਬੰਧੀ ਕੁਝ ਵਿਚਾਰ ਚਰਚਾ ਅਤੇ ਨਵੀਆਂ ਜਿਹੜੀਆਂ ਆਪਸ਼ਨਸ ਨੇ ਉਹਨਾਂ ਬਾਰੇ ਗੱਲਬਾਤ ਕਰ ਰਹੇ ਹਾਂ ਅੱਛਾ ਮਨੋ ਜੀ ਤੁਸੀਂ ਦੱਸਿਆ ਸੀਗਾ ਵੀ ਜਿਹੜਾ ਕੈਨੇਡਾ ਇੱਕ ਵਾਰ ਫਿਰ ਜਿਹੜਾ ਬੈਸਟ ਕੰਟਰੀ ਐਲਾਨਿਆ ਗਿਆ ਉਹਦੇ ਬਾਰੇ ਵੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ ਸਿਮਰਤ ਜੀ ਕੈਨੇਡਾ ਹੈਜ਼ ਬੀਨ ਨੇਮਡ ਸੈਕਿੰਡ ਬੈਸਟ ਕੰਟਰੀ ਟੂ ਲਿਵ ਇਨ ਐਂਡ ਪਿਛਲੇ ਸਾਲ 2022 ਦੇ ਵਿੱਚ ਸਾਡੀ ਰੈਂਕਿੰਗ ਥਰਡ ਸੀਗੀ ਇਸ ਸਾਲ ਨੰਬਰ 2 ਪੋਜੀਸ਼ਨ 'ਤੇ ਆ ਗਿਆ ਸੋ ਆਹ ਤਕਰੀਬਨ ਇੱਕ US ਨਿਊਜ਼ ਇੱਕ ਅਦਾਰਾ ਹੈਗਾ ਜਿਹੜਾ ਆਹ ਸਾਰਾ ਸਰਵੇ ਕਰਦਾ ਹੈਗਾ ਇਸ ਸਾਲ ਵੀ ਉਹਨਾਂ ਨੇ 17,000 ਐਪਲੀਕੇਸ਼ਨ 17,000 ਲੋਕਾਂ ਨੂੰ ਕਾਲ ਕਰਕੇ ਰਿਵਿਊ ਲਿੱਤਾ ਉਹਨਾਂ ਦੇ ਪੈਰਾਮੀਟਰਸ ਲਿੱਤੇ ਉਹਨਾਂ ਨੂੰ ਪੁੱਛਿਆ ਕਿ ਐਂਟਰਪ੍ਰੀਨਰਸ਼ਿਪ ਕੁਆਲਿਟੀ ਆਫ ਲਾਈਫ ਸੋ ਆਹ ਪੈਰਾਮੀਟਰਸ ਹੈਗੇ ਨੇ ਜਿਹਨਾਂ ਦੇ ਉੱਤੇ ਅਸੈਸ ਕੀਤਾ ਜਾਂਦਾ ਹੈਗਾ ਸੋ ਸਪੈਸ਼ਲ ਪਰਪਜ਼ਿਸ ਕਲਚਰਲ ਇਨਫਲੂਐਂਸ ਓਪਨ ਟੂ ਬਿਜ਼ਨਸ ਐਡਵੈਂਚਰ ਪਾਵਰ ਹੈਰੀਟੇਜ ਐਜਿਲਿਟੀ ਐਂਡ ਮੂਵਰਸ ਇਹ ਸਾਰੇ ਪੈਰਾਮੀਟਰਸ ਦੇ ਉੱਤੇ ਅਸੈਸ ਕੀਤਾ ਜਾਂਦਾ ਸੋ ਐਜ਼ ਪਰ ਦੈਟ ਸਰਵੇ ਨਿਕਲ ਕੇ ਕੀ ਹੈ ਐਂਟਰਪ੍ਰੀਨਰਸ਼ਿਪ ਦੇ ਵਿੱਚ ਕੈਨੇਡਾ ਇਜ਼ ਨੇਮਡ ਦ 5th ਬੈਸਟ ਕੰਟਰੀ ਟੂ ਲਿਵ ਇਨ ਠੀਕ ਹੈ ਜੇ ਕੁਆਲਿਟੀ ਆਫ ਲਾਈਫ ਦੇ ਵਿੱਚ ਗੱਲ ਕਰੀਏ ਇਟ ਇਜ਼ 3rd ਬੈਸਟ ਕੰਟਰੀ ਟੂ ਲਿਵ ਇਨ ਆਫਟਰ ਸਵੀਡਨ ਐਂਡ ਨਾਰਵੇ ਜੇ ਅਸੀਂ ਸੋਸ਼ਲ ਪਰਪਜ਼ਿਸ ਦੇ ਵਿੱਚ ਗੱਲ ਕਰੀਏ ਇਟ ਇਜ਼ ਅ 4th ਬੈਸਟ ਕੰਟਰੀ ਟੂ ਲਿਵ ਇਨ ਜੇ ਅਸੀਂ ਕੈਨੇਡੀਅਨ ਐਜਿਲਿਟੀ ਦੇ ਵਿੱਚ ਗੱਲ ਕਰੀਏ ਇਟ ਇਜ਼ ਅ 2nd ਬੈਸਟ ਕੰਟਰੀ ਟੂ ਲਿਵ ਇਨ ਸੋ ਆਹ ਸਾਰੇ ਪੈਰਾਮੀਟਰਸ ਦੇ ਉੱਤੇ ਅਸੈਸ ਕੀਤਾ ਗਿਆ ਸਿਮਰਤ ਜੀ ਉਸ ਤੋਂ ਬਾਅਦ 2nd ਬੈਸਟ ਕੰਟਰੀ ਟੂ ਸਟਾਰਟ ਅ ਕੈਰੀਅਰ ਠੀਕ ਹੈ 4th ਬੈਸਟ ਕੰਟਰੀ ਫੋਰ ਐਜੂਕੇਸ਼ਨ 7th ਬੈਸਟ ਕੰਟਰੀ ਫੋਰ ਸਟੱਡਿੰਗ ਅਬਰੋਡ ਉਸ ਤੋਂ ਬਾਅਦ 2nd ਬੈਸਟ ਕੰਟਰੀ ਫੋਰ ਰੇਸ਼ੀਅਲ ਇਕੁਐਲਿਟੀ ਅਸੀਂ 6th ਬੈਸਟ ਕੰਟਰੀ ਹੈਗੇ ਆ ਫੋਰ ਵੀਮੈਨ 6th ਬੈਸਟ ਕੰਟਰੀ ਫੋਰ ਕੰਫਰਟੇਬਲ ਰਿਟਾਇਰਮੈਂਟ ਠੀਕ ਹੈ 6th ਬੈਸਟ ਕੰਟਰੀ ਫੋਰ ਟਰਾਂਸਪੇਰੈਂਸੀ ਐਂਡ 2nd ਬੈਸਟ ਕੰਟਰੀ ਕਿ ਆਪਣੀ ਕੰਪਨੀ ਦਾ ਹੈੱਡਕੁਆਰਟਰ ਬਣਾਉਣ ਵਾਸਤੇ ਸੋ ਆਹ ਸਾਰੇ ਪੈਰਾਮੀਟਰਸ ਦੇ ਉੱਤੇ ਆਹ ਅਸੈਸਮੈਂਟ ਨਿਕਲ ਕੇ ਆਈ ਹੈ ਸਿਮਰਤ ਜੀ ਸੋ ਕੈਨੇਡਾ ਅਸੀਂ ਹਾਫ ਗਲਾਸ ਪਾਣੀ ਦਾ ਦੇਖੀ ਜਾਈਏ ਹਾਫ ਗਲਾਸ ਫੁੱਲ ਨੂੰ ਐਪਰੀਸ਼ੀਏਟ ਕਰਨਾ ਸ਼ੁਰੂ ਕਰੀਏ ਸੋ ਦੇਰ ਆਰ ਲੋਟ ਆਫ ਪੋਜ਼ਿਟਿਵਸ ਇਨ ਦਿਸ ਕੰਟਰੀ ਮੈਂ ਬਾਰ ਬਾਰ ਕਹਿੰਦਾ ਕੋਈ ਕੈਨੇਡਾ ਇਮੀਗ੍ਰੈਂਟਸ ਵਾਸਤੇ ਵੀ ਇਮੀਗ੍ਰੈਂਟ ਵੀ ਆ ਕੇ ਜਿਹੜਾ ਕ੍ਰਿਟੀਸਾਈਜ਼ ਕਰਦਾ ਹੈ ਦੇ ਸ਼ੁੱਡ ਗੋ ਬੈਕ ਟੂ ਦੇਅਰ ਕੰਟਰੀ ਐਂਡ ਜੇ ਤੁਸੀਂ ਕੈਨੇਡਾ ਨੂੰ ਹੋਮ ਟਾਊਨ ਆਪਣਾ ਬਣਾਉਣ ਆਏ ਹੋ ਹੋਮ ਕੰਟਰੀ ਬਣਾਉਣ ਆਏ ਹੋ ਐਪਰੀਸ਼ੀਏਟ ਦਾ ਗੁੱਡਨੈਸ ਇਨ ਦਿਸ ਕੰਟਰੀ ਐਪਰੀਸ਼ੀਏਟ ਕਿ ਕਿਸਾ ਦੋਵੇਂ ਬਾਵਾਂ ਖੋਲ੍ਹ ਕੇ ਕੈਨੇਡਾ ਤੁਹਾਨੂੰ ਆਪਣੇ ਵੱਲ ਖਿੱਚਦਾ ਹੈਗਾ ਐਂਡ ਆਪਣੇ ਵਿੱਚ ਆ ਕੇ ਓਪਰਚੁਨਿਟੀਜ਼ ਦਿੰਦਾ ਇੱਥੇ ਆ ਕੇ ਸਟੈਬਲਿਸ਼ ਕਰਨ ਦੀ ਆਪਣੇ ਆਪ ਨੂੰ ਗਰੋ ਕਰਨ ਦੀ ਸੋ ਉਹ ਐਪਰੀਸ਼ੀਏਟ ਕਰਨਾ ਸ਼ੁਰੂ ਕਰੀਏ ਰਾਦਰ ਦੈਨ ਹਾਫ ਗਲਾਸ ਨੂੰ ਲੈ ਕੇ ਕਿ ਸਾਨੂੰ ਆਹ ਨਹੀਂ ਮਿਲਿਆ ਸਾਨੂੰ ਇਹ ਨਹੀਂ ਮਿਲਿਆ ਆਪਣੀ ਰਾਈਟਸ ਕਹਿੰਦੇ ਗਿਵਿੰਗ ਬੈਕ ਟੂ ਦਾ ਸੁਸਾਇਟੀ ਇਜ਼ ਵੈਰੀ ਇੰਪੋਰਟੈਂਟ ਸਿਮਰਤ ਜੀ ਜੇ ਅਸੀਂ ਸੁਸਾਇਟੀ ਤੋਂ ਲੈਣਾ ਚਾਹੁੰਦੇ ਹਾਂ ਤੇ ਲੈਣ ਤੋਂ ਪਹਿਲਾਂ ਅਸੀਂ ਦੇਣਾ ਵੀ ਸਿੱਖੀਏ ਬਿਲਕੁਲ ਸੋ ਰਾਈਟਸ ਦੇ ਨਾਲ ਨਾਲ ਡਿਊਟੀਜ਼ ਵੀ ਹੈਗੀਆਂ ਉਸ ਡਿਊਟੀਜ਼ ਦੇ ਉੱਤੇ ਵੀ ਫੁਲਫਿਲ ਹੋਈ ਹੈ ਜੀ ਬਿਲਕੁਲ ਜੀ ਅੱਛਾ ਮਨੋਜ ਜੀ ਜਾਣ ਤੋਂ ਪਹਿਲਾਂ ਆਪਣੀ ਸੰਪਰਕ ਨੰਬਰ ਅਤੇ ਹੋਰ ਜਾਣਕਾਰੀ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਜੀ ਬਿਲਕੁਲ ਸਿਮਰਤ ਜੀ ਸਾਡਾ ਹੈੱਡ ਆਫਿਸ ਮਿਸਿਸ ਸਾਗਾ ਦੇ ਵਿੱਚ ਹੈਗਾ ਜੀ 1137 ਡੇਰੀ ਰੋਡ ਈਸਟ ਸਾਨੂੰ 17 ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ ਇਮੀਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦਿਆਂ ਹੋਇਆਂ ਐਂਡ RD ਐਂਡ MD ਦੀ ਟੀਮ ਵਿਚ ਇਜ਼ ਵੀ ਆਰ ਨੋਨ ਫੋਰ ਕ੍ਰਿਸਟਲ ਕਲੀਅਰ ਐਂਡ ਟਰਾਂਸਪੇਰੈਂਟ ਐਡਵਾਈਸ ਜਿਹੜੀ ਚੀਜ਼ ਪੋਸੀਬਲ ਹੁੰਦੀ ਹੈ ਦੱਸਦੇ ਹਾਂ ਜਿਹੜੀ ਚੀਜ਼ ਨਹੀਂ ਹੁੰਦੀ ਉਹਦੇ 'ਤੇ ਵੀ ਕਹਿੰਦੇ ਕਿ ਭਾਈ ਡੂ ਨੋਟ ਵੇਸਟ ਯੋਰ ਹਾਰਡ ਐਂਡ ਮਨੀ ਐਂਡ ਟਾਈਮ ਔਨ ਦਿਸ ਐਂਡ ਕੈਨੇਡਾ ਇਜ਼ ਐਨ ਅਮੇਜ਼ਿੰਗ ਕੰਟਰੀ ਟੂ ਲਿਵ ਇਨ ਲੋਟ ਆਫ ਪੋਜ਼ਿਟਿਵਸ ਡੋਂਟ ਲੁੱਕ ਐਟ ਦ ਨੈਗੇਟਿਵਸ ਜੇ ਅੱਜ ਕੱਲ੍ਹ ਮੈਂ ਹੋਰ ਨਵੇਂ ਵੀਡੀਓਜ਼ ਦੇਖ ਰਿਹਾ ਕਿ ਕੈਨੇਡਾ ਦੇ ਵਿੱਚ ਜੀ ਜੋਬਸ ਨਹੀਂ ਹੈਗੀ ਅਸੀਂ ਵਾਪਸ ਚੱਲੀਏ ਤੁਸੀਂ ਆਪਣੇ ਕੰਫਰਟ ਜ਼ੋਨ 'ਚੋਂ ਬਾਹਰ ਨਿਕਲੋ GTA ਤੋਂ ਬਾਹਰ ਨਿਕਲੋ ਦੇਰ ਆਰ ਲੋਟ ਆਫ ਓਪਰਚੁਨਿਟੀਜ਼ ਦੈਟ ਆਰ ਸਟਿਲ ਅਵੇਲੇਬਲ ਇਨ ਕੈਨੇਡਾ ਐਂਡ ਵਾਪਸ ਜਾਣ ਵਾਲੇ ਜਿਹੜੇ ਨੰਬਰਸ ਹੈਗੇ ਨੇ ਦੈਟ ਇਜ਼ ਨੋਟ ਈਵਨ ਪੁਆਇੰਟ ਫਰੈਕਸ਼ਨ ਆਫ ਅ 1% ਜਿਹੜੇ ਲੋਕ ਕਹਿੰਦੇ ਨੇ ਜੀ ਕਿ ਅਸੀਂ ਵਾਪਸ ਚੱਲੇ ਆਪਣੇ ਕੰਟਰੀ ਦੇ ਵਿੱਚ ਸੋ ਦੇਰ ਆਰ ਜਸਟ ਫਰੈਕਸ਼ਨ ਆਫ ਪੀਪਲ ਜਿਹੜੇ ਵਾਪਸ ਜਾਂਦੇ ਨੇ 5 ਲੱਖ ਦੇ ਆਸ ਪਾਸ ਲੋਕ
लोग हर साल कैनेडा आना शुरू हो रहे हैं, 435,000 पिछले, 437,000 लास्ट ईयर आए थे, 485,000, 465,000 इस साल आ रहे हैं। सो 465,000 के 100 लोग भी वापस नहीं जाते, सो इट इज़ नॉट ईवन अ फ्रैक्शन। सो कैनेडा की गुडनैस न देखो, एप्रीशिएट करो, एंड कैनेडा अपने कल्चर, उन्होंने कैनेडा के कल्चर के वड़न की कोशिश करो, रादर दैन अपना कल्चर लिया के थोपन की कोशिश करो। बिल्कुल मनोज जी, अब इन्नी बड़मुली जानकारी दर्शकों के नाल साझी करने लई तुहाडा बहुत बहुत धन्यवाद जी। थैंक यू सिमर जी। तुसीं देख रहे सी इमीग्रेशन गुरु, अगले हफ्ते फिर तुहाडे लई एक नवां एपीसोड लैके हाजिर होवांगे। उदों तक लई मैनूं दिओ इजाजत, धन्यवाद।